विद्यार्थी छड़ते दारू पे पाइया सड़े कई समाज को लियाया ने ताके पुत्र नु फड़ के सिर ते नमाज दे फड़ के भजन फड़ ला कोई फड़ ला फड़ तो ले जरे तू तो जवान बंदे यार जवानी दा इन्होंने जाग दे बना ए दोनों बन उठ के फड़ ला फड़ ला शवा हां छड़ी ना हुन दोनों जो दोनों यार जो मुड़ के बैठे आ थोड़े सिर जो बजना हो के बेदी करेंगे ये जेडे छोटे बच्चे ने डेडे मैं एक साडे दी लहर ते छोटा जिहा बच्चा साडे दूधड़े लहर ते छोटा जिहा बच्चा डुबदा वगा बंदे भी हिम्मत कीती बंदे इकट्ठे होए इन्हां नूं समझा के रखे करो कि लहर च नहाउण नहीं जाणा इन्हां ने जरूर मैं एक बेनती करूंगा तुहानूं इह सही भाजी मैं एक साडे लहर ते आ जिहना साडी सिंध वाली लहर आ साडे पिंड दे कोल जांदी आ छोटे छोटे बच्चे छोटे सी आ गए नाल ओ बच्चा फड़ ही नहीं होया नहर दा लगे कि मैं इन्हां नूं जरूर समझा के रखे करो कि नहर च भी कसी जो सूए च सी नहाउण नहीं जाणा जरूर मेरी बेनती बनो कई भला हो जाए भाजी आंधी गुआढ़ी के न्याणे ने भी समझा दो बहुत मेहरबानी होगी विद्यार्थी छड़ दारू पाला यार सारे बीबी हुई बहुत सारा माण करके गए बहुत मेहरबानी शुक्रिया जी मैं तो वैसे आखिरी गीत कहना सी ये कहते भी एक गीत होर गा दे भी पुत जिन्हों के फौजी कर्मा वाली मामा उसके बाद रोटी होगी छड़े दारू में पाई है गले
ਸਾਡੇ ਸਮਾਜਿਕ ਤੌਰ ਤੇ ਪਰਿਵਾਰਕ ਤੌਰ ਤੇ ਮੈਨੂੰ ਪਤਾ ਤੁਸੀਂ ਮੰਡੋ ਵਿੱਚ ਨਾਲ ਲਈ ਵਾਲੇ ਵੀ ਕੀ ਸੁਣਦੇ ਆ ਲੇਕਿਨ ਸਿਵਲ ਸਾਹਿਬ ਕੋਲ ਸਾਰਾ ਮਸਾਲਾ ਹੈਗਾ ਇਹਨਾਂ ਦੇ ਦੋਸਤ ਮਿੱਤਰ ਸਾਡੇ ਸਚਰ ਕਿਲਾ ਜੀ ਬਹੁਤ ਅੱਛੇ ਗੀਤ ਗਾਉਂਦੇ ਡਿਊਟ ਸੌਂਗ ਜੀ ਪਰਿਵਾਰ ਕੇ ਵੀ ਸਾਡੇ ਘੁੱਲੇ ਸ਼ਾਹ ਜੀ ਸੁਰਿੰਦਰ ਫਰਿਸ਼ਤਾ ਜੀ ਉਹ ਪਿੱਛੇ ਬੈਠੇ ਆ ਮੈਂ ਕਿਹਾ ਵੀ ਮੈਂ ਤੁਹਾਨੂੰ ਸੌਂਗ ਤੇ ਜਾਊਂਗਾ ਉਹ ਮੈਨੂੰ ਮੈਂ ਉਹਨਾਂ ਨੂੰ ਕਿਹਾ ਸੀ ਤੁਸੀਂ ਪਹਿਲਾਂ ਮੇਰੇ ਨਾਲ ਹੀ ਖੇਡੋ ਤੇ ਉਹ ਤੁਹਾਡੀ ਉਡੀਕ ਕਰ ਰਹੇ ਨੇ ਤੁਸੀਂ ਉਹਨਾਂ ਨੂੰ ਕਦੋਂ ਆਵਾਜ਼ ਮਾਰੋ ਲੋਕ ਵੀ ਅੱਜ ਵੀ ਸਟੇਜ ਦਾ ਛੁੱਟ ਜਾ ਆਖੇਗੀ ਵੀ ਪੁੱਤ ਜਿਹਨਾਂ ਦੇ ਫੌਜੀ ਕਰਮਾਂ ਵਾਲੀਆਂ ਮਾਵਾਂ ਕਹਿੰਦੇ ਵੀ ਸੇਵਾ ਦੇਸ਼ ਦੀ ਜਿੱਤਦੀ ਹੈ ਬੜੀ ਔਖੀ ਤੇ ਗੱਲਾਂ ਕਰਨੀਆਂ ਤੇ ਇਸ ਕਰਨੀਆਂ ਨੇ ਅੱਜ ਮੈਂ ਸਾਂਝਾ ਜਿਹਾ ਪ੍ਰੋਗਰਾਮ ਆ ਸ਼ਿਵਾ ਸਾਹਿਬ ਇੱਥੇ ਅੱਛੇ ਗੀਤ ਹੋਣੇ ਚਾਹੀਦੇ ਵੀ ਇਹਦਾ ਸਾਰਾ ਪਰਿਵਾਰ ਸੁਣ ਲਵੇ ਆਪਣਾ ਪ੍ਰਾਈਵੇਟ ਪ੍ਰੋਗਰਾਮ ਜੋ ਮਰਜ਼ੀ ਬੰਦਾ ਕਰੇ ਬੰਦੇ ਲੋ ਤੇ ਤੇ ਜਦ ਭੀੜ ਦੇਸ਼ ਤੇ ਪੈਂਦੀ ਜਿੰਦਨ ਮੇ ਸ਼ਾਵਰ ਕਰਦੇ ਨੇ ਭਾਈ ਅੱਜ ਵਜੇ ਬਹੁਤ ਮਿਹਰਬਾਨੀ ਸਾਡੇ ਕੇ ਫੌਜੀ ਸਾਹਿਬ ਅਸੀਂ ਛਾਵੇਂ ਖੜੇ ਸੀ ਮੈਂ ਕਿਹਾ ਫੌਜੀਆਂ ਦਾ ਕੀ ਜ਼ਰੂਰ ਕਰ ਰਿਹਾ ਬਹੁਤ ਵਜੇ ਇਹ ਨਸ਼ੂਬਾ ਸਾਹਿਬ ਜੀ ਇਹਨਾਂ ਦਾ ਮਾਨਸ ਸਤਿਕਾਰ ਮਿਲਿਆ ਭਾਈ ਬਹੁਤ ਮਿਹਰਬਾਨੀ ਸ਼ੁਕਰੀਆ ਸ਼ੁਕਰੀਆ ਭਾਈ ਸ਼ੁਕਰੀਆ ਜਦ ਪੀੜੀ ਦੇਸ਼ ਤੇ ਪੈਂਦੀ ਕੁਛ ਦਿਨ ਸ਼ਾਵਰ ਕਰਦੇ ਨੇ ਪੱਗ ਵਾਲੇ ਉੱਤ ਜਿਹੜੇ ਦੇਸ਼ ਲਈ ਮਰਦੇ ਨੇ ਛੋਟੀਆਂ ਵੱਡੀਆਂ ਭੈਣਾਂ ਬੱਚੇ ਇਹਨਾਂ ਦੇ ਬੜੇ ਸ਼ੁਕਰਗੁਜ਼ਾਰ ਆ ਬਹੁਤ ਸਾਰਾ ਮਾਣ ਮਿਲਿਆ ਸਾਰਿਆਂ ਦੇ ਨਾਂ ਨਹੀਂ ਭੁੱਲ ਗਏ ਜੋ ਧਿਆਨ ਦੇਣ ਦੇ ਰੱਖਣਾ ਨਾ
साजिब चोड़िए फिर मिल गया। आई बाजी ये साढ़े नसीबा साहब साढ़े बीबी जी याद करते से भी आए वो इंग्लैंड गई ही से ना उन्हें हाँ उन्हें होना हाले परसों बाजी हाले मेले ना कम बतौर कलाकार ने मेरे छोटे दिल का कमान आशीर्वाद बहुत मेहरबानी जो कोई गलती हुई तो माफी एक बार जगारा ना जोड़ महाराज की जय। तो मैं सारे नगर वालों चमट परिवार वालों और सारी संगत वालों पाली देत वाले जी का बहुत बहुत निघा स्वागत करता। साढ़े कोई वर्ड्स नहीं जिन्हों के नाल असीं इन्हां दा धन्नवाद कर सकीए। तो एक साडा छोटा जिहा प्रोग्राम जिस दे विच तुसीं आ के रौनक ला दित्ती और साढ़े इस छोटे जिहे प्रोग्राम ने शिखरां ते पजा दित्ता, चार चैनल ला दित्ते। तो असीं बहुत बहुत सारे वालों ही तुहाडा धन्नवाद करदे हां कि तुसीं साडी छोटी जी बेनती नूं कबूल कीता और तशरीफ फरमाए। बहुत बहुत धन्नवाद जी। आपने मैनूं तीन चार दिन हो गया फोन किया सी, मेरा गीत देखा सी इन्होंने, तो इन्होंने बड़ा लाइक किया, कहते भी बहुत अच्छा लगा मैनूं। तो तुसीं भी सारे ने देखना ए प्लस चैनल के उपर हुण भी चल रहा उही गीत हो गई है मैं साइयां हो गई तेरी, पांच छे बार डेली चलता है वह गीत, तो वह तुसीं जरूर देखना। तो बाकी आर नसीवाल जां रमेश नसीवाल सर्च करके तुसीं यूट्यूब पर भी सारे गीत देख सकते हो। तो मैं गाऊंगा नहीं क्योंकि समा बहुत घट आ, तो क्योंकि साढ़े नाल साढ़े दीपक जी जिहड़े आ ये भी कबड्डी कलाकार सब तो पहला मैं उन्होंने बुलाया होया पर मैं अजे तक उन्होंने टाइम नहीं दे सकिया, तो उन्होंने भी अजे तो मैं हुण बेनती करूँगा कुलेशा जी ने। तो इस दे नाल ही एक बार फिर बहुत बहुत सारी संगत वालों सारे नगर वालों और चमट परिवार वालों आपका स्वागत है जी वाले साहब। हेलो सारी संगत को एक अरदास बेनती है कि आप होर कलाकार गाने तो बहुत सुन रहे हैं, ਜਿਹੜੇ ਕੁੜੀਆਂ ਨੂੰ ਕਦੀ ਨਹਿਰਾਂ ਵਿੱਚ ਘੁਮਾਉਂਦੇ ਆ, ਕਦੀ ਦਰਖਤਾਂ ਵਿੱਚ ਘੁਮਾਉਂਦੇ ਆ, ਕਦੀ ਕਿਸੇ ਢੰਗ ਨਾਲ ਕਿਸੇ ਕਿਸੇ ਢੰਗ ਨਾਲ ਪੇਸ਼ ਕਰਦੇ ਆ। ਇੱਕ ਇਹੋ ਜਿਹੇ ਕਲਾਕਾਰ ਦੇ ਨਾਲ ਆਪਾਂ ਨੂੰ ਰੂਬਰੂ ਹੋਣ ਦਾ ਮੌਕਾ ਮਿਲਿਆ ਜਿਨ੍ਹਾਂ ਨੇ ਮਾਵਾਂ ਨੂੰ ਅਤੇ ਭੈਣਾਂ ਨੂੰ ਇੱਕ ਬਹੁਤ ਹੀ ਉੱਚਾ ਸਤਿਕਾਰ ਦਿੱਤਾ ਜਿਹੜਾ ਮੇਰਾ ਖਿਆਲ ਆ ਕਿ ਹਰ ਕਲਾਕਾਰ ਨਹੀਂ ਦੇ ਸਕਦਾ। ਅਤੇ ਤੁਸੀਂ ਆਪਣੇ ਆਪ ਸਾਰਿਆਂ ਨੇ ਇਸ ਚੀਜ਼ ਨੂੰ ਅਬਜ਼ਰਵ ਕੀਤਾ ਹੋਊਗਾ, ਮਤਲਬ ਆਪਣਿਆਂ ਨੂੰ ਦੇਖਿਆ ਹੋਊਗਾ ਕਿ ਕਿਹੜਾ ਕਲਾਕਾਰ ਕਿੱਥੇ ਖੜ੍ਹਾ। ਸੋ ਮੈਂ ਬੇਨਤੀ ਕਰਦਾ ਕਿ ਹਰ ਇੱਕ ਜਿਹੜਾ ਇੱਥੇ ਜਗ੍ਹਾ 'ਤੇ ਆਉਣ ਵਾਲੇ ਹੈਗੇ ਆ, ਜਿਹੜਾ ਵੀ ਪਵਿੱਤਰ ਜਗ੍ਹਾ ਸਥਾਨ 'ਤੇ ਆਉਣ ਵਾਲੇ ਹੈਗੇ ਆ, ਜੇਕਰ ਇਹੋ ਜਿਹੇ ਕਲਾਕਾਰ ਸਾਨੂੰ ਸੁਣਨ ਨੂੰ ਮਿਲਦਾ ਅਸੀਂ ਇਸ ਗੱਲ 'ਤੇ ਨਸੀਬਾਲ ਜੀ ਦੇ ਬਹੁਤ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਸਾਨੂੰ ਇਹੋ ਜਿਹੇ ਹੀਰਿਆਂ ਦੇ ਨਾਲ ਰੂਬਰੂ ਕਰਵਾਇਆ। ਠੀਕ ਹੈ ਕਿ ਨਹੀਂ? ਅਤੇ ਅੱਗੇ ਤੋਂ ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਜੇਕਰ ਇਹੋ ਜਿਹੇ ਸਾਨੂੰ ਕਲਾਕਾਰ ਮਿਲਦੇ ਆ ਤਾਂ ਉਹਨੂੰ ਬੈਠ ਕੇ ਪਿਆਰ ਨਾਲ ਸੁਣਨ ਦੀ ਕੋਸ਼ਿਸ਼ ਕਰੋ, ਕਿਉਂਕਿ ਇਹ ਸਾਨੂੰ ਇੱਕ ਇਹੋ ਜਿਹਾ ਸੁਨੇਹਾ ਦਿੰਦੇ ਆ ਕਿ ਅਸੀਂ ਮਾਵਾਂ ਦੀ ਜਿੱਦ ਅਤੇ ਭੈਣਾਂ ਦੀ ਜਿੱਦ ਕਿਸ ਢੰਗ ਨਾਲ ਕਰ ਸਕਦੇ ਹਾਂ। ਧੰਨਵਾਦ। ਦੇਖੋ ਜੀ ਸਾਰੀ ਸੰਗਤ ਦਾ ਉਪਰਾਲਾ ਹੈ, ਸਾਰੀ ਸੰਗਤ ਦੀ ਮਿਹਨਤ ਆ ਕਿ ਜਿਹੜਾ ਇਹ ਪ੍ਰੋਗਰਾਮ ਇੱਕ ਮੈਂ ਜਿਹੜਾ ਮਾਧਿਅਮ ਵਿੱਚ ਬਣ ਜਾਂਦਾ ਹੈ, ਇੱਧਰੋਂ ਮੈਨੂੰ ਜਿਹੜਾ ਬਿਗ ਪੁਸ਼ ਕਰ ਦਿੰਦੇ ਆ ਕਿ ਚੱਕਦੇ ਕੰਮ ਨੂੰ ਕਲਾਕਾਰ ਵਗਾਓ, ਅਤੇ ਉੱਧਰੋਂ ਜਿਹੜਾ ਆ ਮੈਂ ਫਿਰ ਕਲਾਕਾਰਾਂ ਨੂੰ ਕਹਿੰਦਾ ਸੁਨੇਹਾ ਦਿੰਦਾ ਯਾਰ ਆ ਜਾਓ ਭਰਾਵੋ ਆ ਜਾਓ ਸਾਡੀ ਇੱਜ਼ਤ ਦਾ ਸਵਾਲ ਆ, ਇੱਜ਼ਤ ਰੱਖ ਲਿਓ ਭਰਾ, ਉੱਧਰੋਂ ਉਹ ਆ ਜਾਂਦੇ ਆ ਅਤੇ ਮੇਰਾ ਤਾਂ ਇੰਨਾ ਹੀ ਵਿੱਚ ਰੋਲ ਆ, ਮੈਂ ਕੁਛ ਨਹੀਂ ਕਰਦਾ, ਸਾਰਾ ਸੰਗਤ ਦਾ ਕੰਮ ਆ ਇਹ, ਅਤੇ ਮੇਰਾ ਤਾਂ ਐਵੇਂ ਨਾ ਹੋ ਹੀ ਜਾਂਦਾ ਵਿੱਚ। ਅਤੇ ਫਿਰ ਵੀ ਮੈਂ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿਉਂਕਿ ਜਦੋਂ ਮੇਲੇ 'ਚ ਥੋੜ੍ਹੇ ਜਿਹੇ ਦਿਨ ਰਹਿ ਜਾਂਦੇ ਆ ਨਾ, ਮੈਨੂੰ ਸੁੱਤੇ ਪੈਣ ਨੂੰ ਵੀ ਟੈਨਸ਼ਨ ਹੀ ਹੋ ਜਾਂਦੀ, ਯਾਰ ਕਿਹਨੂੰ ਕਵਾਂ ਹੁਣ ਐਤਕੀ, ਯਾਰ ਕਿਹਨੂੰ ਕਵਾਂ ਪ੍ਰੋਗਰਾਮ ਲਈ, ਯਾਰ ਫਲਾਣਾ ਉਹ ਵੀ ਅੱਗੇ ਆ ਚੁੱਕਾ, ਫਲਾਣਾ ਵੀ ਆਇਆ, ਉਹ ਵੀ ਆਇਆ, ਹੁਣ ਕਿੱਦਾਂ ਕਰੀਏ, ਅੱਛਾ ਕਮੇਟੀ ਦਾ ਕਿਹਨੂੰ ਕਹੀਏ, ਮੈਨੂੰ ਇਹੀ ਘੁੰਮਦਾ ਰਹਿੰਦਾ। ਤੋ ਚਲੋ ਤੁਹਾਡੇ ਸਹਿਯੋਗ ਦੇ ਨਾਲ, ਕਿਉਂਕਿ ਕਰਦੇ ਤਾਂ ਜਿਹਨਾਂ ਦੇ ਆਪਾਂ ਦਰ 'ਤੇ ਬੈਠੇ ਹਾਂ, ਜਿਹਨਾਂ ਦੀ ਆਪਾਂ ਸੇਵਾ ਕਰਦੇ ਹਾਂ, ਜਿਹਨਾਂ ਦੇ ਉਹਨਾਂ ਦੀ ਰਹਿਮਤ ਦੇ ਨਾਲ ਹੀ ਸਾਰਾ ਕੁਛ ਜਿਹੜਾ ਆਪੇ ਹੀ ਹੋ ਜਾਂਦਾ, ਸਾਡਾ ਤਾਂ ਇੱਕ ਮਾਧਿਅਮ ਬਣ ਜਾਂਦਾ, ਇੱਕ ਜ਼ਰੀਆ ਬਣ ਜਾਂਦਾ, ਤੋ ਆਪ ਹੀ ਕਰਵਾ ਲੈਂਦੇ ਹਾਂ। ਤੋ ਮੈਂ ਹੁਣ ਬੇਨਤੀ ਕਰੂੰਗਾ ਸੁਰਿੰਦਰ ਫਰਿਸ਼ਤਾ ਜੀ, ਘੁੱਲੇ ਸ਼ਾਹ ਜੀ, ਇੱਕ ਵਾਰੀ ਜ਼ੋਰਦਾਰ ਤਾਲੀਆਂ ਦੇ ਨਾਲ ਘੁੱਲੇ ਸ਼ਾਹ ਜੀ, ਜਿਹਨਾਂ ਨੂੰ ਆਪਾਂ ਨਿੱਤ ਦੂਰਦਰਸ਼ਨ 'ਤੇ ਦੇਖਦੇ ਹਾਂ, ਹਰ ਇੱਕ ਪ੍ਰੋਗਰਾਮ ਦੇ ਵਿੱਚ ਦੇਖਦੇ ਹਾਂ। ਹਾਂ ਸਟਾਈਲ ਆ ਜੀ, ਜ਼ੋਰਦਾਰ ਤਾਲੀ, ਖੁੱਲ੍ਹ ਕੇ ਤਾਲੀ ਵਜਾਓ, ਗਰਮ ਜੀ ਤਾਲੀ ਵਜਾਓ। ਹੈਲੋ ਹੈਲੋ ਹੈਲੋ, ਇੱਕ ਸਟੈਂਡ ਜਾਂ ਇੱਕ ਮਾਈਕ ਹੋਰ ਹੈਗਾ ਇਹਦੇ ਨਾਲ,
स्टैंड ते ला दिया, फिर ना कहना कुल्ले शाह ने स्टैंड नहीं लिया। सब तो पहला आई हुई संगत का बहुत बहुत स्वागत। मैं शुक्र गुजार हाँ जी रमेश मुसरीवाल साहब का, जेडे बहुत अच्छे गायक ने, जिन्हों के गाना बहुत ही मकबूल होया साई वाला, और उन्होंने बदौलत अज तुहाडे दर्शन करने का मौका मिले। टैलीविजन के तुसी सतरंगी प्रोग्राम स्टार शो गली गली वंजारा डीडी तो देखते हो, अगे सिर्फ तुसी मैनू टीवी दे वेख सकते सी, मैं तुहाडे दर्शन नहीं सी कर सकता। अज खुशी वाली गल ये है तुसी मैनू तो देख रहे हो, मैं तुहाडे भी दर्शन कर रहा। जदों इहो जिहा माहौल हुंदा, इहो जिहा मौका हुंदा, तो बड़ा ही अच्छा लगता, बड़ा सत्कार बड़ा मान मिलता। मैं सारी प्रबंधक कमेटी का भी शुक्रिया अदा करदा जिन्होंने बड़ा अच्छा अरेंज किया, और हुक्म होया कि हाजिरी लवाई जाए। लो पाँच मिनट वास्ते भुल्ले शाह की झलक, साढ़े मजिशियन वीर सवेर के लगे बेचारे, इन्होंने वास्ते जोरदार तालियां बजा दो, ताड़ियां। हेलो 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 हेलो, हाँ जी इजाजत है जी, इजाजत है, ताड़ियां बजा के इजाजत दो। आओ जी महल सिंह जी, आओ हेलो हेलो हेलो, स्टैंड नहीं चाहिए तेरे वास्ते मंगाया सी, नाराज। अच्छा आवाज़ ठीक है जी, अपनी साउंड केड़ी थी ना। हेलो वर्षा, हेलो वाह जी वाह वर्षा, साउंड कलाकार जिन्ना मर्जी वधिया होवे, साउंड अच्छी ना होवे ते मज़ा नहीं आता, और कलाकार भी साउंड भी अच्छी होवे ते नज़ारा कुछ होर है। थैंक यू वर्षा साउंड। हेलो हेलो भाई जी, थोड़ा जहा इस तरह का कर दे जिस तरह भुल्ले शाह जी का मैं। हेलो हेलो हेलो, हाँ जी भुल्ले शाह जी, भुल्ले शाह जी उस रूप दे विच आ रहे ने जेड़ा जेड़ा रूप उन्हां दा टीवी दे विच हुंदा है, उस रूप दे विच आ गए ने। तो मैं भुल्ले शाह जी नूं बेनती करांगा कि साढ़े इत्थे जिन्ने भी मेहमान, जिन्ने भी दर्शक और जिन्ने भी बच्चे मावां भैणां सब आईयां ने, एक बारी उन्हां दा भुल्ले शाह दे रूप दे विच स्वागत कर दिओ सारयां दा, कोई रह ना जावे। जिहड़ा तुहाडा असली अंदाज है भुल्ले शाह जी दा, उस रूप दे विच एक वारी सारयां दा स्वागत कर दिओ, कोई रह ना जावे। ये ना कहो कि भुल्ले शाह जी ने मेरा स्वागत नहीं किया। हाँ जी सारयां दा कर दिओ करी, फिर आपां बाद च प्रोग्राम शुरू कर दे सारयां दा। हाँ जी कोई रह ना जावे। मुसरीवाल साहब दा चलो इन्हां दा भी कर दिओ। ਚਿੱਤਰਕਾਰਾਂ ਬੇਰਜ਼ਗਾਰਾਂ ਨੂੰ, ਟੱਬਰਦਾਰਾਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ, ਡਾਕਟਰ ਦੀਆਂ ਮਾਵਾਂ ਨੂੰ, ਤਾਈਆਂ ਨੂੰ, ਚਾਚੀਆਂ ਨੂੰ, ਬੀਬੀਆਂ ਨੂੰ, ਮਾਸੀਆਂ ਨੂੰ, ਬਜ਼ੁਰਗਾਂ ਨੂੰ, ਸਿਆਣਿਆਂ ਨੂੰ, ਔਰ ਨਿੱਕੇ ਨਿੱਕੇ ਨਿਆਣਿਆਂ ਨੂੰ, ਬੈਠਿਆਂ ਨੂੰ, ਖੜੋਤਿਆਂ ਨੂੰ, ਸਾਰਿਆਂ ਸਰੋਤਿਆਂ ਨੂੰ ਭੁੱਲੇ ਸ਼ਾਹ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ, ਨਮਸਤੇ, ਆਦਾਬ, ਅਸਲਾਮ ਅਲੈਕਮ, ਖੁਸ਼ਾਮਦੀਦ, ਹੈਲੋ, ਹਾਏ, ਸਵਾਗਤਮ, ਵੈਲਕਮ, ਧੰਨਵਾਦ, ਮਿਹਰਬਾਨੀ, ਸ਼ੁਕਰੀਆ, ਥੈਂਕ ਯੂ। ਨਹੀਂ ਮੇਰੀ ਆਉਂਦੇ ਬੇਇੱਜ਼ਤੀ, ਨਹੀਂ ਜਾਂਦੇ ਵੀ ਕਰਾਂਗੇ, ਤੂੰ ਇਹਨਾਂ ਨੇ ਕਿ ਮੇਰਾ ਸਵਾਗਤ ਨਹੀਂ ਹੋਇਆ। ਜਿੰਨਾ ਲੰਮਾ ਤੁਸੀਂ ਸਵਾਗਤ, ਤੁਸੀਂ ਏਡਾ ਲੰਮਾ ਕੀਤਾ ਤੇ ਗਲਾ ਮੇਰਾ ਸੁੱਕਣ ਡਿਆ। ਗਲਾ ਸੁੱਕਿਆ ਤੇ ਪਾਣੀ ਪੀ, ਪਾਣੀ ਪੀ, ਪਾਣੀ ਕਿੱਥੇ ਆ? ਪਾਣੀ ਘੜੇ ਚ, ਘੜਾ ਕਿੱਥੇ ਈ? ਘੜਾ ਰਸੋਈ ਚ, ਰਸੋਈ ਕਿੱਥੇ ਈ? ਰਸੋਈ ਘਰ ਚ, ਤੇ ਘਰ ਕਿੱਥੇ ਈ? ਘਰ ਗਲੀ ਚ, ਤੇ ਗਲੀ ਕਿੱਥੇ ਈ? ਗਲੀ ਮਹੱਲੇ ਚ, ਤੇ ਮਹੱਲਾ ਕਿੱਥੇ ਈ? ਮਹੱਲਾ ਸ਼ਹਿਰ ਚ, ਤੇ ਸ਼ਹਿਰ ਕਿੱਥੇ ਈ? ਸ਼ਹਿਰ ਜ਼ਿਲ੍ਹੇ ਚ, ਤੇ ਜ਼ਿਲ੍ਹਾ ਕਿੱਥੇ ਈ? ਜ਼ਿਲ੍ਹਾ ਪੰਜਾਬ ਚ, ਓਏ ਪੰਜਾਬ ਕਿੱਥੇ ਈ? ਪੰਜਾਬ ਇੰਡੀਆ ਚ, ਤੇ ਇੰਡੀਆ ਕਿੱਥੇ ਈ? ਇੰਡੀਆ ਦੁਨੀਆ ਚ, ਤੇ ਦੁਨੀਆ ਕਿੱਥੇ ਆ? ਦੁਨੀਆ ਧਰਤੀ ਤੇ, ਤੇ ਧਰਤੀ ਕਿੱਥੇ ਆ? ਧਰਤੀ ਪਾਣੀ ਚ, ਤੇ ਪਾਣੀ ਕਿੱਥੇ ਆ? ਪਾਣੀ ਘੜੇ ਚ, ਹੋਰ ਕਿੱਥੇ ਆ? ਵੈ ਮੈਂ ਭੁੱਲੇ ਸ਼ਾਹ ਤੇਰਾ ਹਿਸਾਬ ਲੈਣਾ, ਤੂੰ ਬਹੁਤ ਜ਼ਿਆਦਾ ਸ਼ਰਾਰਤੀ ਹੋ ਗਿਆ। ਤੂੰ ਸ਼ਰਾਰਤੀ ਦੀ ਗੱਲ ਕਰਨਾ,
ਭਰਾਵਾ ਇੱਕ ਵਾਰ ਮੇਰੇ ਨਾਲ ਸ਼ਰਾਰਤ ਹੋਈ ਸੀ। ਅੱਛਾ, ਤੇਰੇ ਨਾਲ ਕੀ ਸ਼ਰਾਰਤ ਹੋਈ ਸੀ? ਇੱਕ ਵਾਰ ਸ਼ੇਵ ਵਾਲੀ ਦੁਕਾਨ ਤੇ ਸ਼ੇਵ ਕਰਾਉਣ ਡਿਆ, ਇੱਕ ਛੋਟਾ ਮੁੰਡਾ ਦੌੜਾ ਦੌੜਾ ਆਇਆ। ਅੱਛਾ, ਆਖਦਾ ਭੁੱਲੇ ਸ਼ਾਹ ਜੀ ਤੁਹਾਡੀ ਵੋਟੀ ਕੋਠਿਓਂ ਡਿੱਗ ਪਈ। ਅੱਛਾ, ਮੈਂ ਭਾਈ ਨੂੰ ਮਾਰਿਆ ਧੱਕਾ, ਕੁਰਸੀ ਨੂੰ ਮਾਰੀ ਲੱਤ, ਮੂੰਹ ਤੇ ਸੱਪ ਲੱਗਾ, ਘਰ ਵੱਲੋਂ ਦੌੜ ਪਿਆ। ਮੈਂ ਦੌੜੀ ਜਾਵਾਂ ਦੌੜੀ ਜਾਵਾਂ ਦੌੜੀ ਜਾਵਾਂ ਤੇ ਅੱਜ ਸ਼ਰਮਿੰਦਾ ਹੋ ਕੇ ਵਾਪਸ ਆ ਗਿਆ। ਨਹੀਂ, ਸ਼ਰਮਿੰਦਾ ਹੋ ਕੇ ਵਾਪਸ ਆ ਗਿਆ? ਮੈਂ ਐਵੇਂ ਦੌੜੀ ਜਾਣਾ, ਐਵੇਂ ਦੌੜੀ ਜਾਣਾ, ਬਾਅਦ ਮੈਨੂੰ ਯਾਦ ਆਇਆ ਮੇਰਾ ਤੇ ਜੀ ਵਿਆਹ ਨਹੀਂ ਹੋਇਆ। ਇਹ ਤੋਂ ਇਹ ਸਿੱਧ ਹੋ ਗਿਆ ਕਿ ਘੁੱਲੇ ਸ਼ਾਹ ਅਜੇ ਤੱਕ ਤੇਰਾ ਵਿਆਹ ਨਹੀਂ ਹੋਇਆ। ਗੋਣੀ ਗਰ ਵਾਹ ਜੀ ਵਾਹ, ਕੀ ਨਾਂ ਜੀ? ਨਾਂ ਦੱਸੋ, ਨਹੀਂ ਤੇ ਨਾਂ ਦੱਸੋ, ਪਤਾ ਤਾਂ ਲੱਗ ਹੀ ਗਿਆ। 50 ਰੁਪਏ ਸਾਡੇ ਭਾਈ ਸਾਹਿਬ ਦੇ ਗਏ ਨੇ, ਮੈਂ ਸ਼ੁਕਰ ਗੁਜ਼ਾਰ ਹਾਂ। ਪਹਿਲਾਂ ਭਰਾਵਾ ਬਾਅਦ ਭੁਲੇਖਾ ਨਾ ਪਵੇ, ਕਾਹਦਾ 50 ਨਾ ਉਹੀ ਮੇਰੇ, 100 ਆਵੇ ਉਹੀ ਮੇਰਾ, 500 ਆਵੇ ਉਹੀ ਮੇਰਾ, 1000 ਆਵੇ ਉਹੀ ਮੇਰਾ, 50 ਤੋਂ ਥੱਲੇ 10-20-30 ਕੀਚਰ ਪਿਚਰ ਤੇਰਾ। ਅੱਛਾ, ਕੀਚਰ ਪਿਚਰ ਮੇਰਾ, ਦਾਂ ਦਾਂ ਦੇ ਨਾਲ। ਹਾਂ, ਬਾਅਦ ਭੁਲੇਖਾ ਨਾ ਪਵੇ, ਇਸ ਹਿਸਾਬ ਨਾਲ ਤੈਨੂੰ ਬੋਣੀ ਵੀ ਨਹੀਂ ਹੋਣੀ। ਅੱਛਾ, ਬੋਣੀ ਵੀ ਨਹੀਂ ਹੋਣੀ? ਨਾ ਨਾ, ਵੇਖ ਲੈ, ਸੋਚ ਲੈ। ਨਹੀਂ ਨਹੀਂ ਹੋਣੀ। ਚੱਲ ਵੇਖ ਲੈਨੇ, ਕੋਈ ਨੀ, ਤੂੰ ਪ੍ਰੋਗਰਾਮ ਕਰ ਵੇਖੀ ਬੋਣੀ ਹੁੰਦੀ ਕਿਉਂ ਮੇਰੇ ਘਰ ਦੇ ਆਵੇ। 10 ਰੁਪਏ ਪਹਿਲਾਂ ਹੀ ਕੋਈ ਰੱਖ ਗਿਆ, ਵੈਸੇ ਗੱਲੇ ਚ ਰੱਖੇ ਹੁੰਦੇ ਨੇ। ਅੱਛਾ, ਨਿਸ਼ਾਨੀ ਗੱਲਾਂ ਖਾਲੀ ਨਹੀਂ ਛੱਡੀਦਾ। ਅੱਛਾ ਅੱਛਾ ਅੱਛਾ, ਘੁੱਲੇ ਸ਼ਾਹ ਤੂੰ ਕਹਿਣ ਡਿਆ ਕਿ ਮੇਰਾ ਵਿਆਹ ਨਹੀਂ ਹੋਇਆ, ਇਹ ਤੋਂ ਸਿੱਧ ਹੁੰਦਾ ਹੈ ਕਿ ਅਜੇ ਤੱਕ ਤੇਰਾ ਮੇਰਾ ਵਿਆਹ? ਅੱਛਾ ਅੱਛਾ, ਚੱਲ ਤੂੰ ਮੈਨੂੰ ਵਧਾਈ ਦੇ ਫਿਰ, ਮੇਰੇ ਕੋਲ ਭੱਜਾ ਪਿਆ ਯਾਰ। ਨਹੀਂ, ਮੈਂ ਉਹਦੀ ਗੱਲ ਨਹੀਂ ਕਰਨ ਡਿਆ, ਅਗਲੇ ਮਹੀਨੇ ਮੇਰਾ ਵਿਆਹ ਵਾ, ਮੈਂ ਉਹਦੀ ਗੱਲ ਕਰਨ ਡਿਆ। ਅੱਛਾ ਅੱਛਾ, ਵਧਾਈਆਂ ਵਧਾਈਆਂ ਵਧਾਈਆਂ। ਹਾਂ, ਵਧਾਈ ਵਧਾਈ। ਨਾਲੇ ਗੱਲ ਸੁਣੋ, ਮੇਰੇ ਵਿਆਹ ਤੇ ਆਓਗੇ ਨਾ? ਇੱਕ ਸ਼ਰਤ ਆਵਾਂਗਾ। ਉਹ ਕਿਹੜੀ? ਲਾੜਾ ਮੈਂ ਬਣਨਾ ਹੀ, ਮੇਰਾ ਦਿਮਾਗ ਸਹੀ ਹੈ। ਲਾੜਾ ਤੂੰ ਬਣ ਗਿਆ ਤੇ ਮੈਂ ਕੀ ਬਣਨਾ? ਤੂੰ ਸਰਬਾਲਾ, ਸਰਬਾਲਾ ਵੀ ਹੋਣਾ ਚਾਹੀਦਾ ਨਾ? ਸਰਬਾਲਾ ਵੀ ਹੋਣਾ ਚਾਹੀਦਾ। ਵੈਸੇ ਤੂੰ ਬਹੁਤ ਜ਼ਿਆਦਾ ਵੈਸੇ ਹੱਦੋਂ ਵੱਧ ਸ਼ਰਾਰਤੀ ਹੋ ਗਿਆ ਤੂੰ। ਸ਼ਰਾਰਤੀ ਦੀ ਕਿਹੜੀ ਗੱਲ ਹੈ? ਜਵਾਨੀ ਵਾਲੀ ਦੀ ਗੱਲ ਕਰਨ ਡਿਆ। ਅੱਛਾ, ਮੈਂ ਹੁਣ ਦੀ ਗੱਲ ਕਰਦਾ? ਨਾਲੇ ਪਹਿਲਾਂ ਵਿਆਹ ਨੀ ਹੁੰਦਾ, ਪਹਿਲਾਂ ਲੱਗੇਗਾ ਠਾਕਾ, ਬਿਲਕੁਲ ਬਿਲਕੁਲ, ਤੇ ਫੇਰ ਹੋਵੇਗਾ ਵਿਆਹ, ਬਿਲਕੁਲ ਬਿਲਕੁਲ, ਤੇ ਫੇਰ ਹੋਵੇਗੀ ਸਗਨਾਂ ਦੀ ਰਾਤ, ਬਿਲਕੁਲ ਬਿਲਕੁਲ, ਤੇ ਫੇਰ ਹੋਵੇਗਾ ਸੋਹਣਾ ਜਿਹਾ ਕਾਕਾ, ਬਿਲਕੁਲ ਬਿਲਕੁਲ, ਤੇ ਕਾਕੇ ਦੀ ਸਾਰੀ ਸ਼ਕਲ ਮਿਲੂਗੀ ਮੇਰੇ ਨਾਲ, ਬਿਲਕੁਲ ਬਿਲਕੁਲ, ਕਹਿੰਦਾ ਬਿਲਕੁਲ ਬਿਲਕੁਲ, ਹੁਣ ਆਇਆ ਮੇਰੇ ਕਾਬੂ, ਆਉਂਦੇ ਮੇਰੀ ਬੇਇੱਜ਼ਤੀ ਕਰਨ ਲੱਗ ਪਿਆ। ਮੈਨੂੰ ਕੀ ਫਾਇਦਾ ਹੋਏਗਾ ਜੇ ਤੂੰ ਮੇਰਾ ਵਿਆਹ ਕਰਾ ਦੇਗਾ ਨਾ? ਮੇਰੇ ਕੋਲ ਬੜੀਆਂ ਚੀਜ਼ਾਂ ਖਾਏਗਾ। ਅੱਛਾ, ਮੈਂ ਤੇਰੇ ਕੋਲ ਕੀ ਖਾਵਾਂ? ਮੇਰੇ ਕੋਲ ਜਲੇਬੀਆਂ ਖਾਏਗਾ। ਹਾਏ, ਜਲੇਬੀਆਂ! ਅੱਛਾ, ਹੋਰ ਕੀ ਮੈਂ ਤੇਰੇ ਕੋਲ ਖਾਵਾਂ? ਬਰਫੀਆਂ ਖਾਏਗਾ। ਹਾਏ ਕਾਕਾ, ਮੂੰਹ ਨਾ ਡੱਡ, ਬਰਫੀ ਭੁਰ ਕੇ ਤੇਰੇ ਮੂੰਹ ਚ ਪੈ ਜਾਣੀ। ਅੱਛਾ, ਹੋਰ? ਮੇਰੇ ਕੋਲ ਤਲਕ ਪੌੜ ਖਾਏਗਾ। ਤਲਕ ਪੌੜ? ਤਲੰਗ ਤੋੜ ਹੁੰਦਾ? ਅੱਛਾ, ਹੋਰ ਤੇਰੇ ਕੋਲ? ਮੇਰੇ ਕੋਲ ਗੁੱਲੇ ਖਾਏਗਾ। ਗੁੱਲੇ? ਓਏ ਬੇਗੁਫਾ, ਰਸਗੁੱਲੇ ਹੁੰਦਾ? ਮੈਨੂੰ ਨਹੀਂ ਪਤਾ ਰਸਗੁੱਲੇ ਹੁੰਦਾ, ਮਹੀਨਾ ਹੋ ਗਿਆ ਲਿਆਂਦਿਆਂ ਨੂੰ, 10 ਖਤਮ ਹੋ ਗਏ, ਬਾਕੀ ਗੁੱਲੇ ਰਹਿ ਗਏ। ਅੱਛਾ, ਹੋਰ ਤੇਰੇ ਕੋਲ ਮੈਂ ਕੀ ਖਾਵਾਂਗਾ? ਹੋਰ ਤੂੰ ਸ਼ਾਲੂ ਪਈਆਂ ਖਾਏਗਾ, ਬਾਲੂ ਸ਼ਾਹੀਆਂ ਉਹ ਹੀ ਖਾਏਗਾ। ਅੱਛਾ, ਹੋਰ ਤੇਰੇ ਕੋਲ ਮੈਂ ਕੀ ਖਾਵਾਂਗਾ? ਹੋਰ ਜੋਤੀ ਮੂਰ ਦੇ ਲੱਡੂ, ਮੋਤੀ ਚੂਰ ਦੇ ਲੱਡੂ ਉਹ ਖਾਏਗਾ। ਤੇ ਜੇ ਤੇਰਾ ਵਿਆਹ ਮੈਂ ਨਾ ਕਰਾਵਾਂ ਤਾਂ ਫੇਰ? ਫਿਰ ਜੁੱਤੀਆਂ ਖਾਏਗਾ, ਹੋਰ ਕੀ? ਗੁੱਸਾ ਚੜਾਈ ਜਾਂਦਾ, ਗੁੱਸਾ ਚੜਾਈ ਜਾਂਦਾ ਕਿਥੋਂ? ਤੇਰੀ ਨਜ਼ਰ ਚ ਹੈਗੀ ਕੁੜੀ? ਮੇਰੀ ਨਜ਼ਰ ਚ ਇੱਕ ਕੁੜੀ ਹੈਗੀ, ਇੱਕੋ ਹੀ ਹੈਗੀ ਆ, ਨਹੀਂ ਤੇ ਹੋਰ ਤੈਨੂੰ 5-7 ਕਹੀਦੀ ਆ। 5-7 ਤਾਂ ਕਰਾ ਲਾਂਗੇ, ਵਿਆਹ ਇੱਕ ਨਾਲ ਹੁੰਦਾ, ਇੱਕੋ ਨਾਲ ਹੀ ਹੋਣਾ, ਨਾਲੇ 5-7 ਕਹਿਣ ਦੇ। ਨਹੀਂ, ਉਹਨਾਂ 5-7 ਦਾ ਇੱਕੋ ਨੇ ਹੋਣਾ ਮੇਰੇ ਨਾਲ। ਅੱਛਾ ਅੱਛਾ, ਕੱਲੇ ਸ਼ਾ ਲੈ ਵੀ ਤੈਨੂੰ ਬੋਣੀ ਹੋ ਗਈ, ਇਹ ਮੈਨੂੰ ਦੇ ਕੇ ਗਏ ਯਾਰ। ਹਾਂਜੀ, ਤੇਰੇ ਨੇ ਯਾਰ 50 ਵਾਲੇ ਥੱਲੇ ਤੇਰੇ। ਚਲੋ 20 ਰੁਪਏ ਦਾ ਬੋਣੀ, ਤੂੰ ਕਹਿੰਦਾ ਬੋਣੀ ਨਹੀਂ ਹੋਣੀ, ਹੋ ਗਈ ਕਿ ਨਹੀਂ? ਮੇਰਾ ਹੋ ਗਈ, ਹੋ ਗਈ। ਚੁੱਪ ਕਰਕੇ ਅਗਲੇ ਤਰ ਤਰਸ ਆ ਗਿਆ, ਤੇਰੇ ਤੇ ਤਰਸ ਆ ਗਿਆ। ਹਾਂ, ਨਹੀਂ 100 ਰੁਪਇਆ। ਸਾਡੇ ਬਹੁਤ ਅੱਛੇ ਕਲਾਕਾਰ ਰਮੇਸ਼ ਮਸਤੀਵਾਲ ਕਹਿੰਦੇ ਨੇ, ਧੋਪੀ ਨੂੰ ਧੋਪੀ ਧਵਾਈ ਨਹੀਂ ਦਿੰਦਾ, ਦਰਜੀ ਨੂੰ ਦਰਜੀ ਬੋਣੀ ਨਹੀਂ ਹੋਣੀ ਕਹਿੰਦਾ, ਧੋਪੀ ਨੂੰ ਧੋਪੀ ਧਵਾਈ ਨਹੀਂ ਦਿੰਦਾ, ਦਰਜੀ ਨੂੰ ਦਰਜੀ ਸਵਾਈ ਨਹੀਂ ਦਿੰਦਾ, ਜੱਟ ਜੱਟ ਨੂੰ ਗੱਡੇ ਦਾ ਪਹੀਆ ਨਹੀਂ ਦਿੰਦਾ, ਰਾਗੀ ਨੂੰ ਰਾਗੀ ਰੁਪਈਆ ਨਹੀਂ ਦਿੰਦਾ। ਇਹ ਕਲਾਕਾਰ ਕਲਾਕਾਰ ਨੂੰ 100 ਰੁਪਇਆ, ਤਾੜੀਆਂ ਜ਼ੋਰਦਾਰ ਤਾੜੀਆਂ। ਇੱਧਰ ਵੀ ਸ਼ੇਰ ਬੋਲਦੇ ਆਵੇ, ਬੋਣੀ ਕਰਾ ਕੇ ਗਏ ਇੱਧਰ, ਆਵੇ ਆਵੇ ਕਿੰਨੇ ਗਾਰ, ਕਹਿੰਦੇ ਬੋਣੀ ਨਹੀਂ ਹੋਣੀ, ਇਹ ਮੇਰਾ ਗਾਰ ਇੱਧਰ, ਠੀਕ ਠੀਕ, ਮੇਰਾ ਗਾਰ, ਹੋਰ ਫੜ, ਮੇਰੇ ਗਾਰ ਜ਼ਿਆਦਾ ਹੋ ਗਈ, ਤੇਰੇ ਘੱਟ ਗਈ, ਇੱਧਰ ਭਾਈ ਮੈਂ ਮੇਰੇ ਗਾਰ ਜੇ ਤੁਸੀਂ।
ਇੱਧਰ ਫੜਾ ਦੇ ਫਿਰ ਜਾਲਾ ਦਿਓਗੇ ਕਹਿੰਦੇ ਵਿਆਹ ਮੇਰਾ ਵੀ ਨਹੀਂ ਹੋਇਆ ਅੱਛਾ ਇਹ ਫੜ ਤਾਂ ਜੇਬ ਚ ਕਿੰਨੀ ਜੇਬ ਦੇ ਵਿੱਚ ਭਰਾਵਾ ਤੈਨੂੰ ਸ਼ੂਗਰ ਬੋੜੀ ਹੋ ਗਈ ਪਹਿਲੇ ਗੱਲ ਕੀਤੀ ਹੈ ਕਿੰਨੇ ਹੋ ਗਏ ਗਿਣ 30 40 50 50 ਨੂੰ ਥੱਲੇ ਦੇ ਰਿਹਾ 10 ਦੇ ਰਿਹਾ ਪਹਿਲਾਂ ਗੱਲ ਕੀਤੀ ਸੀ ਬਾਅਦ ਭੁਲੇਖਾ ਪੈ ਕੋਈ ਨਾ ਦਿਓ ਹੁਣ ਨਾ ਕੋਈ ਦਿਓ ਬੜੇ ਇੰਨੇ ਬੜੇ ਬੜੇ ਬਸ ਹੁਣ ਕੋਈ ਨਾ ਦਿਓ ਨਹੀਂ ਮੈਨੂੰ ਤਾਂ 100 ਦਿਓ ਹਾਂ ਇਹਨਾਂ ਨੂੰ ਦਿਓ ਮੈਨੂੰ ਨਾ ਹੁਣ ਬਸ ਤੁਹਾਨੂੰ ਪਤਾ ਤਾਂ ਲੱਗ ਗਿਆ ਹੁਣ ਤੇਰਾ ਮੈਂ ਵਿਆਹ ਕਰਾਉਂਦਾ ਵਾ ਕੁੱਲੇ ਸ਼ਾਹ ਜੀ ਤੂੰ 5-7 ਕੁੜੀਆਂ ਕਹਿਣ ਡਿਆ ਹਾਂ ਮੈਂ ਤੈਨੂੰ ਦੱਸਣਾ ਚਾਹੁੰਦਾ ਕਿ ਜਿਹੜੇ ਹਿਸਾਬ ਦੇ ਨਾਲ ਸਾਡੇ ਮੁਲਕ 'ਚ ਕੰਨਿਆ ਭਰੂਣ ਹੱਤਿਆ ਹੋ ਰਹੀ ਹੈ ਨਾ ਆਉਣ ਵਾਲੇ ਸਮੇਂ ਦੇ ਵਿੱਚ ਤੈਨੂੰ ਇੱਕ ਕੁੜੀ ਨਹੀਂ ਲੱਭਣੀ ਤੂੰ 5-7 ਕੁੜੀਆਂ ਕਹਿ ਰਿਹਾ ਯਾਰ ਤੇਰੀ ਗੱਲ ਤੇ ਵਾਕਈ ਠੀਕ ਹੈ ਤੂੰ ਫਿਰ ਇੱਕੋ ਨਾ ਕਰਾ ਦੇ ਅੱਛਾ ਉਹ ਵੀ ਖਤਮ ਨਾ ਹੋ ਜਾਏ ਅੱਛਾ ਉਹ ਵੀ ਸੋਹਣੀ ਹਾਂ ਕੁੜੀ ਰੱਜ ਕੇ ਸੋਹਣੀ ਜੇ ਭੁੱਖੀ ਹੋਵੇ ਸੋਹਣੀ ਨਹੀਂ ਚਪੇੜ ਮਾਰਨੀ ਕੁੜੀ ਪੜ੍ਹੀ ਲਿਖੀ ਹੈ ਪੜ੍ਹੀ ਲਿਖੀ ਹੈ ਕੁੜੀ ਬੀ ਕੌਮ ਕੌਮ ਕੋਈ ਹੋਈ ਚੱਲੇਗੀ ਮੇਰੇ ਕਹਿਣ ਦਾ ਮਤਲਬ ਕਿ ਕੁੜੀ ਨੇ ਬੀ ਕੌਮ ਕੀਤੀ ਹੈ ਕਿ ਐਮ ਕੌਮ ਕਰ ਰਹੀ ਹੈ ਪੜ੍ਹੀ ਲਿਖੀ ਬਾਬਾ ਤੇ ਘਰੋਂ ਗਰੀਬ ਹੈ ਉਹਨਾਂ ਦਾਜ ਨਹੀਂ ਉਹ ਦੇਣਾ ਦਾਜ ਦੀ ਲੋੜ ਹੀ ਨਹੀਂ ਕਹਿੰਦਾ ਨਾ ਕੁੜੀ ਸੋਹਣੀ ਹੋਵੇ ਪੜ੍ਹੀ ਲਿਖੀ ਹੋਵੇ ਦਾਜ ਦੀ ਲੋੜ ਹੀ ਨਹੀਂ ਅੱਛਾ ਦੁਲਹਨ ਹੀ ਦਹੇਜ ਹੈ ਅੱਛਾ ਤੇ ਉਹ ਕੁੜੀ ਜਿਹੜੀ ਹੈ ਨਾ ਇੱਕ ਛੋਟੀ ਜਿਹੀ ਪ੍ਰੋਬਲਮ ਹੈ ਕੀ ਕੀ ਉਹ ਕੁੜੀ ਜਿਹੜੀ ਮੈਨੂੰ ਪਿਆਰ ਕਰੇਗੀ ਬਹੁਤ ਜ਼ਿਆਦਾ ਪਿਆਰ ਕਰੇਗੀ ਪਿਆਰ ਕਰੇਗੀ ਆਹੋ ਤੇ ਪਿਆਰ ਕਰੇਗੀ ਵਿਆਹ ਤੋਂ ਬਾਅਦ ਵੀ ਪਿਆਰ ਕਰੇਗੀ ਪਿਆ ਹੋ ਵਿਆਹ ਤੋਂ ਬਾਅਦ ਵੀ ਕਰੇਗੀ ਵਿਆਹ ਤੋਂ ਬਾਅਦ ਵੀ ਪਿਆਰ ਕਰੇਗੀ ਕੀ ਸੋਚਣ ਲੱਗ ਪਏ ਮੈਂ ਸੋਚਦਾ ਪਿਆ ਉਹਦਾ ਘਰ ਵਾਲਾ ਗੁੱਸਾ ਨਾ ਕਰੇ ਓਏ ਬੇਤੋਫਾ ਦੇ ਘਰ ਵਾਲਾ ਕਿਉਂ ਹੀ ਹੋਣਾ ਮੈਂ ਕਹਾਂ ਗੁੱਸਾ ਕਰਨਾ ਮੈਨੂੰ ਤੂੰ ਪਹਿਲਾਂ ਨਹੀਂ ਦੱਸਿਆ ਅੱਛਾ ਚੱਲ ਕਰਾ ਦੇ ਉਹਨਾਂ ਨੇ ਗੱਲ ਚਲਾ ਦੇ ਉਹ ਕੁੜੀ ਦੀ ਇੱਕ ਛੋਟੀ ਜੀ ਪ੍ਰੋਬਲਮ ਹੈ ਕੀ ਉਹ ਕੁੜੀ ਜਿਹੜੀ ਹੈ ਨਾ ਵੱਡੀ ਉਮਰ ਦੀ ਨਹੀਂ ਯਾਰ ਗੱਲ ਤਾਂ ਸੁਣ ਮੇਰੀ ਉਹ ਕੁੜੀ ਜਿਹੜੀ ਹੈ ਨਾ ਪਹਿਲਾਂ ਵਿਆਹੀ ਹੈ ਕੀ ਕਰਨ ਦੇ ਯਾਰ ਮੇਰੀ ਗੱਲ ਸੁਣ ਉਹ ਕੁੜੀ ਜਿਹੜੀ ਹੈ ਨਾ ਘਰੋਂ ਭੱਜ ਗਈ ਅੱਜ ਪੇਣ ਜੇ ਹੁਣ ਤੂੰ ਵਿੱਚ ਬੋਲਿਆ ਨਾ ਤੇ ਤੇਰਾ ਵਿਆਹ ਕੈਂਸਲ ਹੀ ਮੈਂ ਰੌਲਾ ਪਾਉਣ ਡਿਆ ਕਿ ਹੁਣ ਕੋਈ ਨਾ ਦੋ ਚਲ ਕੋਈ ਨੀ ਕੋਈ ਨੀ ਗੱਲ ਕਰ ਯਾਰ ਤੂੰ ਆਪਣੀ ਵਿੱਚ ਹੁਣ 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 ਬੋਲਣਾ ਇਹ ਵਿੱਚ ਅੱਛਾ ਠੀਕ ਜੇ ਬੋਲਿਆ ਤੇ ਫਿਰ ਵਿਆਹ ਤੇਰਾ ਕੈਂਸਲ ਹੀ ਉਹ ਕੁੜੀ ਗਾਣੇ ਸੁਣਦੀ ਬੜੀ ਸ਼ੌਕੀਨ ਹੈ ਤੇ ਉਹ ਕਹਿੰਦੀ ਮੈਂ ਉਹਦੇ ਨਾਲ ਵਿਆਹ ਕਰਾਉਣਾ ਜਿਹਨੂੰ ਗਾਣਾ ਆਉਂਦਾ ਤੇ ਤੈਨੂੰ ਗਾਣਾ ਆਉਂਦਾ ਮੈਂ ਤੈਨੂੰ ਪੁੱਛਣ ਡਿਆ ਬੋਲਦਾ ਨੀ ਬੋਲ ਕੇ ਵਿਆਹ ਕੈਂਸਲ ਕਰਾਉਣਾ ਓਏ ਮੈਂ ਤੈਨੂੰ ਕਿਹਾ ਫਾਲਤੂ ਨਹੀਂ ਬੋਲਣਾ ਜੋ ਮੈਂ ਤੈਨੂੰ ਪੁੱਛਣ ਡਿਆ ਉਹਦੀ ਗੱਲ ਦਾ ਸਵਾਲ ਸੀ ਜਵਾਬ ਦੇਣਾ ਠੀਕ ਹੈ ਉਹ ਕਹਿੰਦੀ ਹੈ ਕਿ ਮੈਂ ਉਸ ਬੰਦੇ ਨਾਲ ਵਿਆਹ ਬੰਦੇ ਨਾਲ ਨਹੀਂ ਹੋਏ ਮੁੰਡੇ ਨਾਲ ਹਾਏ ਓਏ ਮਰ ਜਾ ਇਹੋ ਜਿਹੇ ਮੁੰਡੇ ਦੇ ਅੱਛਾ ਕਹਿੰਦੀ ਹੈ ਕਿ ਮੈਂ ਉਸ ਮੁੰਡੇ ਨਾਲ ਵਿਆਹ ਕਰਾਉਣਾ ਜਿਹਨੂੰ ਗਾਣਾ ਆਉਂਦਾ ਹੋਲੀ ਬੋਲ ਕੀ ਹੈ ਹੋਰ ਵੀ ਬੜੇ ਗਾਇਕ ਆਏਗੇ ਕਿਤੇ ਉਹਨਾਂ ਦਾ ਚਾਂਸ ਨਾਲ ਉਹ ਜਿੰਨੇ ਆਏ ਉਹਨਾਂ ਸਾਰਿਆਂ ਦਾ ਹੋਇਆ ਸਿਰਫ ਤੇਰਾ ਹੀ ਨਹੀਂ ਅਜੇ ਤੱਕ ਹੋਇਆ ਛੜਾ ਤੁਰਿਆ ਬੰਦੇ ਆ ਠੀਕ ਆ ਉਹ ਕਹਿੰਦੀ ਕਿ ਮੈਂ ਉਹਦੇ ਨਾਲ ਵਿਆਹ ਕਰਾਉਣਾ ਜਿਹਨੂੰ ਗਾਣਾ ਆਉਂਦਾ ਤੈਨੂੰ ਗਾਣਾ ਹੀ ਆਉਂਦਾ ਚੱਲ ਗਾਣਾ ਮੈਨੂੰ ਸੁਣਾ ਫਿਰ ਜੇ ਤੇ ਵਿਆਹ ਕਰਾਉਣ ਵਾਸਤੇ ਮੈਂ ਗਜ਼ਲਾਂ ਵੀ ਗਾ ਸਕਾਂ ਮੈਂ ਗਜ਼ਲਾਂ ਨਹੀਂ ਤੈਨੂੰ ਪੁੱਛਣ ਡਿਆ ਮੈਂ ਤੈਨੂੰ ਗਾਣਾ ਪੁੱਛਿਆ ਨਹੀਂ ਭਜ ਆਪਣੇ ਯਾਰ ਵਿੱਚ ਬੇਟੇ ਬਹੁਤ ਅੱਛਾ ਕੀਤਾ ਇਹ ਕਿੰਨੇ ਸ਼ਰਾਰਤ ਕੀਤੀ ਇੱਕ ਇਹ ਸਿਆਣੇ ਬੰਦੇ ਨੇ ਭੇਜਿਆ ਵਾ ਹੁਣ ਨਾ ਆਵੇ ਕੋਈ ਹੁਣ ਨਾ ਬਿਲਕੁਲ ਭਾਜੀ ਲੱਗਦਾ ਕਿ ਜਲਦੀ ਪਈ ਇੱਧਰ ਕਿੰਨੀ ਤੈਨੂੰ ਗਾਣਾ ਸੁਣਾ ਨਹੀਂ ਮੈਨੂੰ ਕਿਉਂ ਨਹੀਂ ਸੁਣਾ ਤੈਨੂੰ ਗਾਣਾ ਸੁਣਾ ਤੂੰ ਕੁੜੀ ਨੂੰ ਸੁਣਾ ਦੇਣਾ ਮੈਂ ਫੇਰ ਕੁਆਰਾ ਰਹਿ ਜਾਂਦੀ ਆਉਂਦੀ ਹਾਂ ਮੈਂ ਤੇਰਾ ਵਿਚੋਲਾ ਬਣਨਾ ਮੈਂ ਜਾ ਕੇ ਕੁੜੀ ਨੂੰ ਦੱਸੂਗਾ ਕਿ ਵਾਕਿਆ ਤੈਨੂੰ ਗਾਣਾ ਆਉਂਦਾ ਇਸ ਕਰਕੇ ਗਾਣਾ ਮੈਨੂੰ ਸੁਣਾ ਠੀਕ ਹਾਂਜੀ ਸਿਰਫ 11 ਨੂੰ ਲੈ ਕੇ ਜਾਣਾ 150 ਹੋ ਜਾਣ ਮੇਰੇ ਯਾਰ ਨੂੰ
ਲੈ ਜੀ ਇਕੱਠੇ ਕਰਕੇ ਫਿਰ ਉੱਥੇ ਦੂਜੇ ਗੁੱਟ ਚੜ੍ਹ ਕੇ ਦੱਸਣਾ ਜਿਹਨੇ ਬਰਾਤੀ ਜਾਣਾ ਭਾਬੀ ਵਾਲਾ ਭਾਬੀ ਵਾਲਾ ਆਉਂਦਾ ਜੀ ਭਾਬੀ ਵਾਲਾ ਭਾਵੇਂ ਜਿਹੜਾ ਮੱਝੇ ਦਾ ਵੀ ਆਉਂਦਾ ਸੁਣਾ ਦੇ ਕਾਲਾ ਡੋਰੀਆ ਭਾਬੀ ਨਾਲ चल मेनू तेरे तरस आउंदे तेरे मूंह चल सुना चल सुना कुकड़ी गाने सुना तेरा केड़ा व्याह कराऊंगा केड़ी को मैं मुंडा को तेरे वसों बार तेरा व्याह नहीं हो सकता तेन मैं एक मौका दे देना गल सुन तेन छंद हुंदा छंद खबरदार चे छंदना ना लिया की है क्योंकि छंद करके मेरा व्याह कैंसल हो गया ला पहले जमाने जिन्ना चर लाड़ा छंद नहीं सुनाउंदा अगले कुड़ी नहीं तोड़दे तू कहना मेरा व्याह कैंसल हो गया ओ किदा सोड़ी जी साली सी मैनू तेरी जीजा जी छंद सुनाओ मैं साली अर वेदर छंद भूल ही गया केड़ा छंद इत्थे भी सुना दे पता लगे सारे छंद पुरा के आईए हाय हाय छंद पुरा के आईए ओए हो छंद पुरा के आईए जाई कहती जीजा जी जे छंद नहीं उन्ना ते ना सुनाओ मोहर नहीं छंद करा के आइए जाइए ये छंद मैं कह दियो और साली मैं तोड़ दियो वोटी भावे रहो जो छंद सुना तेन पावे ना नहीं अगला बदा वे छंद सुना गल सुन तेन ना तो गाँव आ छंद भी पता नहीं कि सुना था एक चांस तेन होर दे देना गल सुन तेन शेर आंदा शेर आंदा शेर आंदा तो चल शेर सुना शेर है किन्नी क देर है मैं तैयार हाँ तेन देर मैं जपेड़ मार के पुंजे सुट तेना शेर सुना बंदे शेर है चलो वाहवा कर पहले शेर सुना मैं शेर सुना तेन पसंद ना तू वाहवा जीती मैं गरीब से मारे गया अच्छा चल ठीक वाह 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 चिड़ी उठी अंब तो हाँ चिड़ी उठी अंब तो चिड़ी उठी अंब तो चिड़ी उठी अंब तो चिड़ी उठी अंब तो अगे भी बोल पिटे मूह तेरा उन्होंने बैद लिया पिछे बोली जाना दस रुपए ले ला रहन दे ऐ कहंदे बड़े कॉन्फिडेंस नाल मौके दा शेर है हैं होण कहंदा 10 रुपए ले ला शेर रहन दे।